गुड मॉर्निंग स्टूडेंट्स, अपना अज का टॉपिक है जाकरिया खां। जाकरिया खां अते सिखां दे विचकार किहो जिहे संबंध सीगे, इस बारे अज आपां जानकारी प्राप्त करांगे। इंट्रोडक्शन दे विच आपां गल करदे हां जाकरिया खां दी। जाकरिया खां सी जिहड़ा है अब्दुस समद खां दा बेटा सीगा। अब्दुस समद खां दी मौत तो बाद 1726 ईस्वी दे विच इह राजगद्दी ते बैठिया, लाहौर दा जिहड़ा सी सूबेदार बणिया। 1745 ईस्वी तक यह इस अहुदे ते रहा। यह भी अपने पिता दे वांग बहुत ज़्यादा जालम अते निर्दयी सीगा, इस कारण इसनू खान बहादुर की उपाधि दे नाल सन्मानिया गया सी। फस्ट पॉइंट हैगा सिखां विरुद्ध सख्त कार्रवाइयां। जाकरिया खान ने भी राजगद्दी ते बैठण सार ही सिखां दे विरुद्ध सख्त कार्रवाइयां करनियां शुरू कीतियां। इसने सिखां दी शक्ति नूं कुचलन दे लई 20,000 सैनिक सी जिहड़े भर्ती कीते। इसने अपने साम्राज्य दे विच यह भी कई इनाम रखे कि जो भी कोई सिखां दी सूह देवेगा उसनू 10 रुपए इनाम दिता जाएगा, जेकर कोई सिख नू गिरफ्तार करके रखेगा तां उसनू 25 रुपए, जेकर कोई गिरफ्तार करके मुगल सेना दे हवाले करेगा तां उसनू 50 रुपए, जेकर कोई सिख दा सिर वढ के सरकार कोल लैके आवेगा तो उसनू 100 रुपए जिहड़ा इनाम दिता जाएगा। सो जाकरिया खान दे जिहड़ा राजगद्दी ते बैठण तो बाद सिखां दे उपर जुल्म दा फिर तो एक समां सी जिहड़ा शुरू होया। सैकेंड पॉइंट हैगा भाई तारा सिंह वाहन की शहीदी। भाई तारा सिंह वाहन सी जिहड़े ये अमृतसर जिले के पिंड वाहन के वसनीक सीगे। एक दिन इन्हां ने भाई तारा सिंह वाहन ने साहिब राय की एक घोड़ी नूं सी जिहड़ा बेचिया, उन्हां पैसों का यह राशन खरीद के इन्होंने लंगर लगा दिता। जदों ये गल साहिब राय नूं पता चली तो जाकरिया खां कोल हैल्प दे लई गया। अते जाकरिया खां ने सी जिहड़ा फौरन अपनी जिहड़ी सेना सीगी उह तारा सिंह वाहन दे वल उस सेना नेड़ा कूच किया। रात दे हनेरे विच तारा सिंह वाहन अते उसदे साथियों ने मुगल सेना का बहुत ज़्यादा मुकाबला किया, पर सवेर हुंदिया ही मुगल सेना नूं इह गल पता चल गई सी कि तारा सिंह वाहन अते उसदे समेत उसदे साथियों की गिणती सिर्फ 22 ही है। इन्नी घट गिणती तो बाद जिहड़ा मुगल सेना के हौसले बुलंद होए तो उन्होंने अगे वध के भाई तारा सिंह वाहन अते उसदे 22 साथियों नूं सी जिहड़ा शहीद किया। पर शहीदी प्राप्त करन तो पहला भाई तारा सिंह अते उसदे साथियों ने मुगलों के 300 सैनिकों नूं सी जिहड़ा मार दिता सी। नैक्सट पॉइंट हैगा अपना सिखां दीआं जवाबी कारवाइयां। तारा सिंह दी शहीदी तो बाद अते उसदे साथियों नूं शहीदी तो बाद जिहड़ा पंजाब दे सिखां दे विच बदले दी भावना जिहड़ी भड़क उठी, उन्हां ने जंगलां अते पहाड़ां दे विच जिहड़ा छिप के सी जिहड़ा मुगल शासन दा अंत करन दा निश्चा कीता अते उन्हां ने छापा मार युद्ध प्रणाली राहीं सरकारी खजानिआं नूं लुटना शुरू किया। सो असी कह सकते हैं कि जाकरिया खान दे राजगद्दी ते बैठण तो तुरंत बाद ही जिहड़ा सिखां अते मुगलां दे विच जिहड़े संबंध सीगे एक बार फिर तो उह युद्ध वाले बन गए। जिहड़े मुगल सीगे उह सिखां ते अत्याचार कर रहे सीगे ते हुण सिखां ने भी उहनां दे अत्याचारां दा जवाब देण दा फैसला कर लिया सीगा। नैक्सट हैगा हैदरी झंडे दी घटना। जदों जाकरिया खान नूं पता चलिया कि जिहड़े सिख ने गए उह बदला लैण दी सोच रहे ने तां जाकरिया खां परेशान होया अते उस ने सीगा जिहड़ा मुसलमानां नूं इक झंडे हेठ इकट्ठे कीता अते उहनां नूं इक झंडा दित्ता जिस दा नां सीगा हैदरी झंडा। अते उसने मुसलमानां नूं इह शब्द कहे कि इस झंडे दे अधीन इकट्ठे हो के लड़न वालियां दी जिहड़ा अल्लाह जरूर फतेह करेगा। सो हुण जिहड़ी जाकरिया खान दे मुसलमान सीगे उह हैदरी झंडे हेठ इकट्ठे होए, इसनूं हैदरी झंडे की घटना कहा जांदा है। जदों सिखां नूं इस गल दा पता चलिया तां उहनां ने मुड़ तों जंगलां अते पहाड़ां दे विच जा के शरण लई अते उहनां ने सी जिहड़ा अते उन्हां ने अचानक ही एक दिन 7,000 सिखां समेत गाजियां उत्ते सी जिहड़ा अचानक हमला कर दिया। भारी गिणती विच सी जिहड़े गाजियां दा कतल किया गया अते उन्हां दा जिहड़ा काफ़ी समान सी ओह भी सिख सी जिहड़े लुट के लै गए।
ਇਸ ਘਟਨਾ ਨੂੰ ਹੈਦਰੀ ਝੰਡੇ ਦੀ ਘਟਨਾ ਕਿਹਾ ਜਾਂਦਾ ਹੈ। ਇਸ ਦੇ ਨਾਲ ਮੁਗਲ ਸਰਕਾਰ ਦੇ ਜਿਹੜਾ ਸਨਮਾਨ ਨੂੰ ਭਾਰੀ ਸੱਟ ਲੱਗੀ ਅਤੇ ਸਿੱਖਾਂ ਦੇ ਹੌਸਲੇ ਬੁਲੰਦ ਹੋਏ। ਨੈਕਸਟ ਪੁਆਇੰਟ ਹੈਗਾ ਜ਼ਕਰੀਆ ਖਾਨ ਦਾ ਸਿੱਖਾਂ ਨਾਲ ਸਮਝੌਤਾ। ਹੈਦਰੀ ਝੰਡੇ ਦੀ ਘਟਨਾ ਤੋਂ ਬਾਅਦ ਇੱਕ ਵਾਰ ਜ਼ਕਰੀਆ ਖਾਨ ਅਤੇ ਸਿੱਖਾਂ ਦੇ ਵਿਚਕਾਰ ਸਮਝੌਤਾ ਹੋਇਆ ਅਤੇ ਕਾਫ਼ੀ ਲੰਮੇ ਸਮੇਂ ਬਾਅਦ ਸੀ ਜਿਹੜਾ ਯੁੱਧਾਂ ਦਾ ਜਿਹੜਾ ਅੰਤ ਹੋਇਆ ਅਤੇ ਜਿਹੜੀ ਮੁਗਲ ਸੈਨਾ ਅਤੇ ਜਿਹੜੀ ਸਿੱਖਾਂ ਦੀ ਸੈਨਾ ਸੀ ਉਹਨਾਂ ਨੇ ਲੰਮਾ ਸਾਹ ਲਿਆ। ਨੈਕਸਟ ਪੁਆਇੰਟ ਹੈਗਾ ਬੁੱਢਾ ਦਲ ਅਤੇ ਤਰੁਣਾ ਦਲ ਦਾ ਸੰਗਠਨ। ਯੁੱਧ ਬੰਦ ਹੋਣ ਤੋਂ ਬਾਅਦ ਸਿੱਖਾਂ ਨੇ ਆਪਣੀ ਸ਼ਕਤੀ ਨੂੰ ਹੋਰ ਜ਼ਿਆਦਾ ਮਜ਼ਬੂਤ ਕਰਨ ਬਾਰੇ ਸੋਚਿਆ, ਆਪਣੀ ਸ਼ਕਤੀ ਨੂੰ ਸੰਗਠਨ ਕਰਨ ਬਾਰੇ ਸੋਚਿਆ, ਜਿਸ ਦੇ ਲਈ ਨਵਾਬ ਕਪੂਰ ਸਿੰਘ ਨੇ ਜਿਹੜਾ ਸੀ ਸਿੱਖਾਂ ਨੂੰ ਸੁਨੇਹਾ ਭੇਜਿਆ ਕਿ ਹੁਣ ਯੁੱਧ ਨੇ ਜਿਹੜੇ ਬੰਦ ਹੋ ਗਏ ਨੇ ਉਹਨਾਂ ਦਾ ਜ਼ਕਰੀਆ ਖਾਨ ਨਾਲ ਸਮਝੌਤਾ ਹੋ ਗਿਆ, ਤਾਂ ਕਰਕੇ ਵੀ ਜਿਹੜੇ ਸਿੱਖ ਨੇ ਉਹ ਜੰਗਲਾਂ ਅਤੇ ਪਹਾੜਾਂ ਦੇ ਵਿੱਚੋਂ ਵਾਪਸ ਆਉਣ। ਸਿੱਖਾਂ ਦੇ ਵਾਪਸ ਆਪਣੇ ਘਰਾਂ ਨੂੰ ਆਉਣ ਤੋਂ ਬਾਅਦ ਸੀ ਜਿਹੜਾ ਨਵਾਬ ਕਪੂਰ ਸਿੰਘ ਨੇ ਸਾਰੇ ਸਿੱਖਾਂ ਨੂੰ ਇਕੱਠੇ ਕਰਕੇ ਦੋ ਜੱਥਿਆਂ ਦੇ ਵਿੱਚ ਵੰਡਿਆ। ਉਹਨਾਂ ਜੱਥਿਆਂ ਦੇ ਨਾਮ ਸੀਗੇ ਬੁੱਢਾ ਦਲ ਅਤੇ ਤਰੁਣਾ ਦਲ। ਬੁੱਢਾ ਦਲ ਦੇ ਵਿੱਚ 40 ਸਾਲ ਤੋਂ ਵੱਡੀ ਉਮਰ ਦੇ ਸਿੱਖ ਭਰਤੀ ਕੀਤੇ ਗਏ ਅਤੇ ਤਰੁਣਾ ਦਲ ਦੇ ਵਿੱਚ 40 ਸਾਲ ਤੋਂ ਘੱਟ ਉਮਰ ਦੇ ਸੀ ਜਿਹੜੇ ਸਿੱਖ ਸੈਨਿਕ ਭਰਤੀ ਕੀਤੇ ਗਏ। ਬੁੱਢਾ ਦਲ ਦੇ ਜਿਹੜੇ ਸਿੱਖ ਸੀਗੇ ਉਹਨਾਂ ਦਾ ਕੰਮ ਸੀਗਾ ਸਿੱਖਾਂ ਦੇ ਧਾਰਮਿਕ ਸਥਾਨਾਂ ਦੀ ਦੇਖ ਰੇਖ ਕਰਨਾ। ਤਰੁਣਾ ਦਲ ਦੇ ਜਿਹੜੇ ਸਿੱਖ ਸੀਗੇ ਉਹਨਾਂ ਦਾ ਕੰਮ ਸੀਗਾ ਦੁਸ਼ਮਣਾਂ ਦਾ ਮੁਕਾਬਲਾ ਕਰਨਾ। ਮੁਗਲਾਂ ਅਤੇ ਸਿੱਖਾਂ ਵਿਚਾਲੇ ਦੁਆਰਾ ਸੰਘਰਸ਼। ਆਪਣੀ ਸ਼ਕਤੀ ਨੂੰ ਸੰਗਠਿਤ ਕਰਨ ਤੋਂ ਬਾਅਦ ਪੰਜਾਬ ਵਿੱਚ ਸਿੱਖਾਂ ਨੇ ਜਿਹੜੀ ਗੜਬੜੀ ਸੀ ਮਚਾਉਣੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਸਰਕਾਰ ਦੇ ਸ਼ਾਹੀ ਖਜ਼ਾਨਿਆਂ ਨੂੰ ਲੁੱਟਣਾ ਸ਼ੁਰੂ ਕੀਤਾ, ਜਿਸ ਦੇ ਨਾਲ ਜ਼ਕਰੀਆ ਖਾਨ ਵੀ ਗੁੱਸੇ ਦੇ ਵਿੱਚ ਆਇਆ ਅਤੇ ਇੱਕ ਵਾਰ ਫਿਰ ਤੋਂ ਇਹਨਾਂ ਦੇ ਵਿਚਕਾਰ ਸੀ ਜਿਹੜੇ ਉਹ ਸੰਬੰਧ ਵਿਗੜੇ ਅਤੇ ਦੁਬਾਰਾ ਤੋਂ ਜਿਹੜੇ ਯੁੱਧ ਸੀ ਉਹ ਸ਼ੁਰੂ ਹੋਏ। ਨੈਕਸਟ ਹੈਗਾ ਭਾਈ ਮਨੀ ਸਿੰਘ ਦੀ ਸ਼ਹੀਦੀ। ਭਾਈ ਮਨੀ ਸਿੰਘ ਨੂੰ ਸੀ ਜਿਹੜਾ ਗ੍ਰਿਫਤਾਰ ਕਰਕੇ ਲਾਹੌਰ ਦਰਬਾਰ ਦੇ ਵਿੱਚ ਲਿਆਂਦਾ ਗਿਆ ਅਤੇ ਉਹਨਾਂ ਨੂੰ ਕਿਹਾ ਗਿਆ ਕਿ ਉਹ ਇਸਲਾਮ ਧਰਮ ਕਬੂਲ ਕਰ ਲੈਣ, ਪਰ ਉਹਨਾਂ ਨੇ ਇਸਲਾਮ ਧਰਮ ਕਬੂਲ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ, ਜਿਸ ਕਰਕੇ ਉਹਨਾਂ ਦੇ ਬੰਦ ਬੰਦ ਕੱਟ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਨੈਕਸਟ ਪੁਆਇੰਟ ਹੈਗਾ ਜ਼ਕਰੀਆ ਖਾਨ ਦੁਆਰਾ ਸਿੱਖਾਂ ਵਿਰੁੱਧ ਸਖਤ ਕਾਰਵਾਈਆਂ। ਉਸ ਤੋਂ ਬਾਅਦ ਵੀ ਜਿਹੜਾ ਜ਼ਕਰੀਆ ਖਾਨ ਸੀ ਉਸਨੇ ਸਿੱਖਾਂ ਦੇ ਵਿਰੁੱਧ ਬਹੁਤ ਸਖਤ ਕਾਰਵਾਈਆਂ ਕੀਤੀਆਂ, ਜਿਵੇਂ ਕਿ ਭਾਈ ਬੋਤਾ ਸਿੰਘ ਨੂੰ ਸ਼ਹੀਦ ਕੀਤਾ, ਭਾਈ ਮਹਿਤਾਬ ਸਿੰਘ ਅਤੇ ਭਾਈ ਸੁੱਖਾ ਸਿੰਘ ਜੀ ਨੂੰ ਸ਼ਹੀਦ ਕੀਤਾ ਗਿਆ। ਇਹਨਾਂ ਨੂੰ ਕਿਹਾ ਗਿਆ ਸੀ ਕਿ ਇਹ ਇਸਲਾਮ ਧਰਮ ਕਬੂਲ ਕਰਨ, ਪਰ ਭਾਈ ਬੋਤਾ ਸਿੰਘ ਜੀ, ਭਾਈ ਮਹਿਤਾਬ ਸਿੰਘ ਜੀ ਅਤੇ ਭਾਈ ਸੁੱਖਾ ਸਿੰਘ ਜੀ ਨੇ ਸੀ ਜਿਹੜਾ ਇਸਲਾਮ ਧਰਮ ਕਬੂਲ ਕਰਨ ਤੋਂ ਸਾਫ਼ ਇਨਕਾਰ ਕੀਤਾ ਸੀ, ਇਸ ਕਰਕੇ ਇਹਨਾਂ ਦਾ ਜਿਹੜਾ ਕਤਲ ਸੀ ਬੜੀ ਬੇਰਹਿਮੀ ਦੇ ਨਾਲ ਕੀਤਾ ਗਿਆ ਸੀ। ਭਾਈ ਤਾਰੂ ਸਿੰਘ ਜੀ ਨੂੰ ਵੀ ਸੀ ਜਿਹੜਾ ਜ਼ਕਰੀਆ ਖਾਨ ਨੇ ਬੜੀ ਬੇਰਹਿਮੀ ਦੇ ਨਾਲ ਸੀ ਜਿਹੜਾ ਸ਼ਹੀਦ ਕੀਤਾ ਸੀਗਾ। ਭਾਈ ਤਾਰੂ ਸਿੰਘ ਜੀ ਸੀਗੇ ਜਿਹੜੇ ਇਹ ਪੂਹਲਾ ਪਿੰਡ ਦੇ ਰਹਿਣ ਵਾਲੇ ਸੀ ਅਤੇ ਖੇਤੀਬਾੜੀ ਦਾ ਧੰਦਾ ਕਰਦੇ ਸੀ। ਭਾਈ ਤਾਰੂ ਸਿੰਘ ਜੀ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਇਸਲਾਮ ਧਰਮ ਕਬੂਲ ਕਰਨ ਦੇ ਲਈ ਕਿਹਾ ਗਿਆ, ਪਰ ਉਹਨਾਂ ਨੇ ਸੀ ਜਿਹੜਾ ਇਸਲਾਮ ਧਰਮ ਕਬੂਲ ਕਰਨ ਤੋਂ ਇਨਕਾਰ ਕੀਤਾ, ਜਿਸ ਦੇ ਨਾਲ ਜਲਾਦਾਂ ਨੇ ਸੀ ਜਿਹੜਾ ਉਹਨਾਂ ਦੀ ਜਲਾਦਾਂ ਨੂੰ ਉਹਨਾਂ ਦੀ ਖੋਪੜੀ ਲਾਹੁਣ ਦਾ ਹੁਕਮ ਦਿੱਤਾ ਗਿਆ। ਜਲਾਦ ਸੀਗੇ ਜਿਹੜੇ ਉਹ ਜ਼ਕਰੀਆ ਖਾਨ ਦਾ ਆਦੇਸ਼ ਮੰਨਣ ਤੋਂ ਬਾਅਦ ਜਦੋਂ ਭਾਈ ਤਾਰੂ ਸਿੰਘ ਜੀ ਦੀ ਖੋਪੜੀ ਲਾ ਰਹੇ ਸੀ ਤਾਂ ਭਾਈ ਤਾਰੂ ਸਿੰਘ ਜੀ ਸੀ ਜਿਹੜੇ ਉਹ ਜਪਜੀ ਸਾਹਿਬ ਦਾ ਪਾਠ ਕਰਨ ਲੱਗੇ ਅਤੇ ਜਦੋਂ ਹੀ ਉਹਨਾਂ ਦੀ ਖੋਪੜੀ ਲਾਹੀ ਗਈ ਤਾਂ ਬਹੁਤ ਜ਼ਿਆਦਾ ਜਿਹੜਾ ਉਹਨਾਂ ਸਰੀਰ ਸੀ ਲਹੂ ਲਹਾਣ ਹੋ ਗਿਆ, ਪਰ ਉਹ ਆਪਣੇ ਸਿਦਕ ਤੋਂ ਨਹੀਂ ਡੋਲੇ। ਉਹ ਇਸ ਘਟਨਾ ਤੋਂ ਬਾਅਦ 22 ਦਿਨ ਬਾਅਦ ਸੀ ਜਿਹੜੇ 1 ਜੁਲਾਈ 1745 ਈਸਵੀ ਨੂੰ ਸ਼ਹੀਦ ਹੋ ਗਏ। ਨੈਕਸਟ ਹੈਗਾ ਜ਼ਕਰੀਆ ਖਾਨ ਦੀ ਮੌਤ। ਜ਼ਕਰੀਆ ਖਾਨ ਨੇ ਜਿਸ ਦਿਨ ਹੀ ਭਾਈ ਤਾਰੂ ਸਿੰਘ ਜੀ ਦੀ ਖੋਪੜੀ ਲਾਹੁਣ ਦਾ ਹੁਕਮ ਦਿੱਤਾ ਸੀ, ਉਸੇ ਦਿਨ ਤੋਂ ਜ਼ਕਰੀਆ ਖਾਨ ਸੀ ਜਿਹੜਾ ਉਹਨਾਂ ਦਾ ਪਿਸ਼ਾਬ ਬੰਦ ਹੋ ਗਿਆ ਸੀ, ਉਹਨਾਂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਸੀ, ਉਹ ਮੱਛੀ ਦੇ ਵਾਂਗ ਤੜਫ ਰਹੇ ਸੀ। ਜ਼ਕਰੀਆ ਖਾਨ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਅਤੇ ਉਹ ਭਾਈ ਤਾਰੂ ਸਿੰਘ ਜੀ ਕੋਲ ਗਏ। ਭਾਈ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਉਹਨਾਂ ਦਾ ਤੁਹਾਡੇ ਨਾਲ ਕੋਈ ਗੁੱਸਾ ਨਹੀਂ ਹੈ, ਇਹ ਤਾਂ ਅਕਾਲ ਪੁਰਖ ਦੀ ਮਰਜ਼ੀ ਹੈ, ਵੀ ਜੋ ਵੀ ਤੁਹਾਡੇ ਨਾਲ ਹੋ ਰਿਹਾ ਹੈ ਅਕਾਲ ਪੁਰਖ ਦੀ ਮਰਜ਼ੀ ਨਾਲ ਹੋ ਰਿਹਾ ਹੈ। ਜ਼ਕਰੀਆ ਖਾਨ ਸੀ ਜਿਹੜਾ 1 ਜੁਲਾਈ 1745 ਈਸਵੀ ਨੂੰ ਆਪਣੀ ਸਿਹਤ ਖਰਾਬ ਹੋਣ ਤੋਂ ਬਾਅਦ ਉਹਨਾਂ ਦੀ ਸੀ ਜਿਹੜੀ ਮੌਤ ਹੋ ਗਈ। ਉਸੇ ਦਿਨ ਜ਼ਕਰੀਆ ਖਾਨ ਦੀ ਮੌਤ ਦੀ ਖਬਰ ਮਿਲਣ ਤੋਂ ਬਾਅਦ
ਭਾਈ ਤਾਰੂ ਸਿੰਘ ਜੀ ਨੇ ਵੀ ਸੀ ਜਿਹੜੇ ਆਪਣੇ ਸਵਾਸ ਤਿਆਗ ਦਿੱਤੇ। ਨੈਕਸਟ ਆਪਾਂ ਮੇਨ ਗੱਲ ਕਰਦੇ ਹਾਂ ਜ਼ਕਰੀਆ ਖਾਨ ਦੀ ਅਸਫਲਤਾ ਦੀ। ਜ਼ਕਰੀਆ ਖਾਨ ਨੇ ਸਿੱਖਾਂ ਉੱਤੇ ਘੋਰ ਅੱਤਿਆਚਾਰ ਕੀਤੇ। ਉਸ ਨੇ 10,000 ਤੋਂ ਵੱਧ ਸਿੱਖਾਂ ਨੂੰ ਸੀ ਜਿਹੜਾ ਸ਼ਹੀਦ ਕਰ ਦਿੱਤਾ ਸੀ। ਇਸ ਦੇ ਬਾਵਜੂਦ ਵੀ ਉਹ ਸਿੱਖਾਂ ਦੀ ਸ਼ਕਤੀ ਨੂੰ ਕੁਚਲਣ ਦੇ ਵਿੱਚ ਅਸਫਲ ਰਿਹਾ। ਸਿੱਖਾਂ ਨੇ ਜ਼ਕਰੀਆ ਖਾਨ ਨੂੰ ਉਸ ਦੇ ਅੰਤ ਤੱਕ ਕਦੇ ਸੁੱਖ ਦਾ ਸਾਹ ਨਾ ਲੈਣ ਦਿੱਤਾ। ਇਹ ਸੀਗੇ ਸਟੂਡੈਂਟਸ ਆਪਣੇ ਜ਼ਕਰੀਆ ਖਾਨ ਅਤੇ ਸਿੱਖਾਂ ਦੇ ਵਿਚਕਾਰ ਸੰਬੰਧ। ਨੈਕਸਟ ਲੈਕਚਰ ਦੇ ਵਿੱਚ ਆਪਾਂ ਯਾਹੀਆ ਖਾਨ ਬਾਰੇ ਜਾਣਕਾਰੀ ਪ੍ਰਾਪਤ ਕਰਾਂਗੇ। ਸੋ ਅੱਜ ਦੇ ਲੈਕਚਰ ਵਿੱਚ ਇੰਨਾ ਹੀ। ਓਕੇ ਜੀ, ਥੈਂਕ ਯੂ।